सत श्री अकाल दोस्तों, तुसी देख रहे न्यूज़ टाइम पंजाब। खबर है जी हरियाऊ कलां तो। हरियाऊ कलां विखे अखां दा मुफ्त चैकअप कैंप लगाया गया। सब डिवीजन पातना दे पिंड हरियाऊ कलां विखे नौजवानों ने पहला कदम करते हुए बाबा बिहारी दास प्रबंधक कमेटी हरियाऊ कलां अते सांझ ग्लोबल फाउंडेशन अखां दा मुफ्त जांच कैंप लगाया गया। कैंप की प्रधानगी गुरदीप सिंह वल्लों की गई। इस कैंप विच मरीजां दी जांच करन ते बांसल अखां दा हस्पताल लेजर सेंटर पटियाला दी टीम वल्लों माहिर डॉक्टर निधि बांसल दी अगवाई हेठ 350 तो वध लोड़वंद मरीजां दी अखां दी जांच की गई। इस कैंप विच 75 लोड़वंद चिट्टे मोतीए तो पीड़ित बजुर्गां दी चोन मुफ्त चैकअप कर लई गई, जिन्हां विच फेको मशीन तहत बांसल अखां दा हस्पताल लेजर सेंटर पटियाला विखे मुफ्त कीता जाएगा। इस मौके सांझ ग्लोबल फाउंडेशन गुरप्यार सिंह दियोगर ने जानकारी दिंदियां दस्या कि सांझ ग्लोबल फाउंडेशन वल्लों अज पिंड अंदर चिट्टा मोतीए दे खात्मे लई मुफ्त कैंप लगाए जा रहे हन। तुसी देख रहे हो न्यूज़ टाइम पंजाब। न्यूज़ टाइम पंजाब दे लई बलविंदर सिंह कानगढ़ की विशेष रिपोर्ट। अज पिंड हरियाऊ कलां दे विखे नौजवानों के उपराले के नाल बाबा बिहारी दास प्रबंधक कमेटी के वलों पिंड हरियाऊ कलां दे विच जिहड़ा हैगा अखां दा जांच चैकअप जिहड़ा हैगा कैंप रखा गया। इहदे विच वख वख तरह के जिहड़े हैगे ने पेशेंट आ रहे ने अखां दीआं समस्यावां नूं लैके, ते साडा मेन मकसद हैगा भी इत्थे जिहड़े जरूरतमंद बजुर्ग हैगे ने गे उहनां नूं चिट्टे मोती तों मुक्त कीता जावे। उन्होंने चिट्टे मोती के जिहड़े हैगे ने ऑपरेशन है जिहड़े उन्होंने हैगे असीं करवा सकीए तां जो उन्हें जिहड़ी अखां की रोशनी वह वापस आ सके। सो काफ़ी लोगों के मतलब कि अखा चैकअप कराने के लिए इतने पहुँचे है इतने पटियाला तो बंसल आई होस्पिटल डॉक्टर निधि बंसल जिहड़ी हैगी है टीम पटियाले तो पहुँची हैगी। असी 10 तो लैके 1 बजे तक जिहड़ा हैगा कैंप चल रहा है। ज़्यादातर इतने बजुर्ग आ रहे है गे जिन्हां दीआं अखां दी खास करके जिन्हां दी नेड़े दी निगाह घट हैगी है जां फिर चिट्टे मोती आ जां काला मोती आ हैगे अखां दे विच, ते असीं उन्हां नूं समझा रहे हैगे भी उह इस दा जिहड़ा हैगा सही जिहड़ा हल हैगा उह जिहड़ा हैगा लेंज ही पाया जाएगा, सर्जरी कीती जाएगी। हुण तक 200 तो प्लस जिहड़े हैगे ने मरीजां दी ओपीडी हो चुकी हैगी। इत्थे जांच तो बाद असीं जिहनूं जरूरत हुंदी है उहनूं दवाई दित्ती जांदी हैगी, जिहनूं नेड़े दे एनक दी जरूरत हुंदी हैगी उहनूं चश्मा एनक दित्ती जा रही हैगी, ते जिहड़े मरीज़ नूं सानूं लगदा हैगा भी इहदा ऑपरेशन होणा गा तां असीं उहदा जिहड़ा हैगा नोट कर रहे हैगे, ते उहनां दा असीं अगे जिहड़ा हैगा कल तों ऑपरेशन स्टार्ट करांगे। ਹਾਂਜੀ, ਜਿਹੜੇ ਚਿੱਟੇ ਮੋਤੀ ਦੇ ਜਿੰਨੇ ਵੀ ਪੇਸ਼ੈਂਟ ਆ ਉੱਥੋਂ ਸਾਨੂੰ ਮਿਲਣਗੇ ਇਸ ਕੈਂਪ ਦੇ ਵਿੱਚੋਂ ਉਹਨਾਂ ਦਾ ਬਿਲਕੁਲ ਮੁਫਤ ਜਿਹੜਾ ਹੈਗਾ ਲੈਂਜ ਪਾ ਕੇ ਫੋਲਡੇਬਲ ਲੈਂਜ ਪਾ ਕੇ ਜਿਹੜਾ ਹੈਗਾ ਆਪਰੇਸ਼ਨ ਕਰਕੇ ਉਹਨਾਂ ਦੀ ਨਿਗਾਹ ਵਾਪਸ ਲਿਆਉਂਦੀ ਜਾਵੇ। ਤੁਸੀਂ ਕਾਫੀ ਚਿਰ ਤੋਂ ਜਿਹੜੇ ਅੱਖਾਂ ਦੇ ਚੈੱਕਅਪ ਕੈਂਪ ਲਗਾ ਰਹੇ ਹੋ ਤਾਂ ਇਹ ਦੇਖਿਆ ਹੋਊਗਾ ਕਿ ਕਿਹੜੇ ਪਾਸੇ ਵਾਲੇ ਹਲਕਾ ਸ਼ੁਕਰਾਣਾ ਦੇ ਵਿੱਚ ਪਿੰਡਾਂ ਦੇ ਵਿੱਚ ਜਿਹੜੇ ਜ਼ਿਆਦਾ ਮਰੀਜ਼ ਪਏ ਜਾ ਰਹੇ। ਇੱਥੇ ਜ਼ਿਆਦਾਤਰ ਜਿਹੜੀ ਹੈਗੀ ਲੋਕਾਂ ਦੇ ਵਿੱਚ ਮੇਨ ਤਾਂ ਹੈਗੀ ਆ ਵੀ ਅਵੇਅਰਨੈਸ ਦੀ ਘਾਟ ਹੈ। ਅਸੀਂ ਕੈਂਪਾਂ ਦੇ ਵਿੱਚ ਦੇਖਦੇ ਹਾਂ ਵੀ ਕੁਛ ਮਰੀਜ਼ ਆਉਂਦੇ ਨੇ ਜਿਨ੍ਹਾਂ ਦੀਆਂ ਅੱਖਾਂ ਬਿਲਕੁਲ ਖਰਾਬ ਹੈਗੀਆਂ ਨੇ, ਪਰ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਸਾਡੀ ਅੱਖਾਂ ਦੇ ਵਿੱਚ ਚਿੱਟਾ ਮੋਤੀ ਹੈਗਾ, ਠੀਕ ਹੈ ਨਾ। ਥੋੜ੍ਹਾ ਬੈਕਵਰਡ ਏਰੀਆ ਹੋਣ ਕਰਕੇ ਨੇੜੇ ਕੋਈ ਅੱਛੀ ਜਿਹੜੀਆਂ ਅੱਖਾਂ ਦੇ ਜਿਹੜੇ ਹੋਸਪਿਟਲ ਮੈਨੂੰ ਲੱਗਦਾ ਵੀ ਨਾ ਹੋਣ ਕਰਕੇ ਬੈਕਵਰਡ ਏਰੀਆ ਹੈਗਾ ਥੋੜ੍ਹਾ ਹਰਿਆਣੇ ਬੋਰਡਰ ਦੇ ਨਾਲ ਲੱਗਦਾ ਹੈਗਾ, ਤਾਂ ਇੱਥੇ ਖਾਸ ਕਰ ਜਿਹੜੀ ਹੈਗੀ ਹੈ ਅਵੇਅਰਨੈਸ ਦੀ ਜ਼ਰੂਰਤ ਹੈਗੀ ਹੈ ਕਿਉਂਕਿ ਇਸ ਦਾ ਜਿਹੜਾ ਇਲਾਜ ਵੀ ਹੈਗਾ ਸਰਕਾਰੀ ਹੋਸਪਿਟਲਾਂ ਦੇ ਵਿੱਚ ਜਾਂ ਪ੍ਰਾਈਵੇਟ ਹੋਸਪਿਟਲਾਂ ਦੇ ਵਿੱਚ ਗੌਰਮੈਂਟ ਵੱਲੋਂ ਵੀ ਜਿਹੜੀ ਹੈਗੀ ਸਪੋਰਟ ਕੀਤੀ ਜਾਂਦੀ ਹੈਗੀ ਵੀ ਇਹਨਾਂ ਲੋਕਾਂ ਨੂੰ ਜਿਹੜਾ ਹੈਗਾ ਚਿੱਟੇ ਮੋਤੀ ਤੋਂ ਮੁਕਤ ਕੀਤਾ ਜਾਵੇ, ਇਹਨਾਂ ਦੀਆਂ ਅੱਖਾਂ ਦੀ ਰੋਸ਼ਨੀ ਜਿਹੜੀ ਵਾਪਸ ਲਿਆਉਂਦੀ ਜਾਵੇ। ਪਰੰਤੂ ਮੇਨ ਜਿਹੜੀ ਸਾਨੂੰ ਲੱਗਦਾ ਵੀ ਜਾਗਰੂਕਤਾ ਦੀ ਘਾਟ ਆ, ਹਰ ਇੱਕ ਪਿੰਡ ਦੇ ਵਿੱਚ ਜਿਹੜਾ ਚਿੱਟੇ ਮੋਤੀ ਦੇ 35-40 ਪੇਸ਼ੈਂਟ ਆ ਨੋਰਮਲੀ ਜਿਹੜੇ ਪਾਏ ਜਾਂਦੇ ਨੇ। ਸੋ ਸਾਡਾ ਹੋਸਪਿਟਲ ਬੰਸਲ ਅੱਖਾਂ ਦਾ ਹਸਪਤਾਲ ਲੇਜ਼ਰ ਸੈਂਟਰ ਪਟਿਆਲਾ ਵੱਲੋਂ ਇਹ ਕੈਂਪ ਇੱਥੇ ਲਗਾਇਆ ਗਿਆ, ਹਰਿਆਊ ਕਲਾਂ ਪਿੰਡ ਹੈ, ਅਤੇ ਜਿਸ ਵਿੱਚ ਜ਼ਿਆਦਾਤਰ ਸਾਨੂੰ ਇੱਥੇ ਜੋ ਕੈਟਰੈਕਟ ਯਾਨੀ ਕਿ ਚਿੱਟਾ ਮੋਤੀ ਜਿਸ ਨੂੰ ਕਿਹਾ ਜਾਂਦਾ ਹੈ ਉਹਦੇ ਜ਼ਿਆਦਾ ਸਾਨੂੰ ਮਰੀਜ਼ ਦੇਖਣ ਨੂੰ ਮਿਲੇ ਹੈਗੇ ਨੇ। ਹਰ 3-4 ਮਰੀਜ਼ ਦੇ ਪਿੱਛੋਂ ਇੱਕ ਚਿੱਟੇ ਮੋਤੀ ਦਾ ਮਰੀਜ਼ ਨਿਕਲ ਰਿਹਾ,
ਪਰ ਉਹ ਵਿੱਚੋਂ ਕਈ ਜਿਵੇਂ ਸਟੀਰਾਇਡ ਰਿਐਕਸ਼ਨਸ ਵੀ ਹੋ ਸਕਦੇ ਆ ਬੱਚਿਆਂ ਕਈ ਜਿਹੜੇ ਪੇਸ਼ੈਂਟਸ ਹੈਗੇ ਨੇ ਜਿਸ ਕਰਕੇ ਉਹਨਾਂ ਨੂੰ ਇਹ ਜ਼ਿਆਦਾ ਪ੍ਰੋਬਲਮ ਹੋ ਸਕਦੀ ਹੈ। ਬਾਕੀ ਕਾਲੇ ਮੋਤੀਏ ਦੇ ਜਿਹੜੇ ਮਰੀਜ਼ ਹੈ ਉਹ ਅਸੀਂ ਬੁਲਾਏ ਨੇ ਉੱਥੇ ਹੋਸਪਿਟਲ ਦੇ ਵਿੱਚ, ਉਹਨਾਂ ਨੂੰ ਉੱਥੇ ਦੇਖ ਕੇ ਇੱਕ ਵਾਰ ਪਰਦਾ ਚੈੱਕ ਕਰਕੇ ਫਿਰ ਉਹ ਸਾਰਾ ਉਸ ਤੋਂ ਹੀ ਪਤਾ ਚੱਲੂਗਾ। ਸ਼ੂਗਰ ਵਾਲੇ ਮਰੀਜ਼ ਵੀ ਬਹੁਤ ਨੇ ਜਿਨ੍ਹਾਂ ਦਾ ਪਰਦਾ ਚੈੱਕ ਕਰਨ ਤੋਂ ਬਾਅਦ ਹੀ ਪਤਾ ਚੱਲੂ ਕਿ ਸ਼ੂਗਰ ਦਾ ਕਿੰਨਾ ਕੁ ਉਹਨਾਂ ਦੀ ਅੱਖਾਂ ਦੇ ਉੱਪਰ ਅਸਰ ਆਇਆ ਹੋਇਆ ਹੈਗਾ। ਠੀਕ ਹੈ ਨਾ, ਇਹ ਕਾਰਨ ਕੀ ਬਣਦੋ ਜਿਹੜਾ ਚਿੱਟਾ ਮੋਤੀਆ ਦੇ? ਚਿੱਟਾ ਮੋਤੀਆ ਉਹੀ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਚੁੱਕਿਆ ਕਿ ਉਹ ਬਹੁਤ ਪੇਸ਼ੈਂਟਸ ਇਹੋ ਜਿਹੇ ਨੇ ਜਿਹੜੇ ਕਿ ਦਵਾਈ ਲੈ ਰਹੇ ਨੇ, ਕੋਈ ਗੋਡਿਆਂ ਦੀ ਦਵਾਈ ਲੈ ਰਿਹਾ, ਕੋਈ ਪਿੱਠ ਦੀ ਲੈ ਰਿਹਾ, ਉਹ ਹੁਣ ਜਲਦੀ ਠੀਕ ਹੋਣ ਵਾਸਤੇ ਸਟੀਰਾਇਡ ਰਿਐਕਸ਼ਨ ਹੋ ਜਾਂਦੇ ਨੇ ਪੇਸ਼ੈਂਟਸ ਨੂੰ, ਤਾਂ ਯੰਗ ਏਜ ਦੇ ਵਿੱਚ ਸਾਨੂੰ ਉਹਦੇ ਕਾਲੇ ਮੋਤੀਏ ਦੇ ਪੇਸ਼ੈਂਟਸ ਵੀ ਔਰ ਚਿੱਟੇ ਮੋਤੀਏ ਦੇਖਣ ਨੂੰ ਮਿਲ ਰਹੇ ਨੇ। ਪਰ ਇਹ ਰਿਐਕਸ਼ਨ ਹੀ ਹੋ ਸਕਦਾ ਹੈ ਕਿਉਂਕਿ ਇੰਨਾ ਜ਼ਿਆਦਾ ਮੋਤੀਆ ਦਾ ਤਾਂ ਕਾਰਨ ਰਿਐਕਸ਼ਨ ਹੀ ਹੁੰਦਾ। ਬਚਣ ਲਈ ਕੀ ਮੰਨ ਗਏ ਰਸਤੇ ਤੋਂ ਲੈ ਗਏ? ਦੇਖੋ ਬਚਣ ਲਈ ਤਾਂ ਇਹਦੇ ਬਾਰੇ ਜਿਵੇਂ ਹੁਣ ਚਿੱਟੇ ਮੋਤੀਆ ਦਾ ਜੀ ਲੈਂਸ ਪਾ ਕੇ ਉਸਦਾ ਇਲਾਜ ਹੋ ਜੂਗਾ, ਨਿਗਾਹ ਦੁਬਾਰਾ ਬਣ ਜੂਗੀ। ਕਾਲੇ ਮੋਤੀਆਂ ਦੀਆਂ ਦਵਾਈਆਂ ਵਾਸਤੇ ਇੱਕ ਵਾਰ ਪਹਿਲਾਂ ਟੈਸਟ ਵਗੈਰਾ ਹੁੰਦੇ ਆ, ਉਹ ਉਸ ਤੋਂ ਬਾਅਦ ਦਵਾਈਆਂ ਵੀ ਚੱਲਦੀਆਂ। ਕੁਛ ਜਿਹੜੇ ਜ਼ਿਆਦਾ ਮੋਤੀਆ ਵਧਿਆ ਹੁੰਦਾ ਹੁਣ ਜਿਨ੍ਹਾਂ ਦੇ ਕਾਲਾ, ਉਹਨਾਂ ਵਾਸਤੇ ਅਸੀਂ ਓਪਰੇਸ਼ਨ ਵੀ ਪ੍ਰੋਵਾਈਡ ਕਰਾਂਗੇ, ਸਾਰਾ ਕੁਛ ਦੇਖਾਂਗੇ। ਦੇਖੋ ਇਹਦੇ ਵਿੱਚ ਜਿੰਨਾ ਵੀ ਹੋ ਸਕਦਾ ਸਾਡੇ ਵੱਲੋਂ ਅਸੀਂ ਚੈਰਿਟੀ ਕਰਾਂਗੇ, ਮੁਫਤ ਓਪਰੇਸ਼ਨ ਜਿੰਨੇ ਵੀ ਹੋ ਸਕਦੇ ਨੇ ਆਪਣੇ ਵੱਲੋਂ ਜਿੰਨਾ ਅਸੀਂ ਕਰ ਸਕਾਂਗੇ ਉਨਾ ਅਸੀਂ ਜ਼ਰੂਰ ਕਰਾਂਗੇ। ਬਾਕੀ ਕਈ ਵਿੱਚ ਬਹੁਤ ਚੰਗੇ ਘਰਾਂ 'ਚੋਂ ਵੀ ਹੈਗੇ ਨੇ ਜੋ ਕਹਿ ਰਹੇ ਹਾਂ ਕਿ ਅਸੀਂ ਬਾਕੀ ਪੇਸ਼ੈਂਟਸ ਦੀ ਵੀ ਹੈਲਪ ਕਰਾਂਗੇ, ਜਿਸ ਤਰ੍ਹਾਂ ਚਲੋ ਜਿਸ ਤਰ੍ਹਾਂ ਵੀ ਸਾਨੂੰ ਕੁਛ ਇਹਨਾਂ ਦੀ ਸੰਸਥਾ ਹੈਗੀ ਹੈ ਜੀ, ਰਲ ਮਿਲ ਕੇ ਅਸੀਂ ਜਿੰਨਾ ਕੁ ਹੈ ਸਾਰਾ ਕਰਾਂਗੇ। ਦੇਖੋ ਇਹ ਡਾਕਟਰ ਨਿਧੀ ਬੰਸਲ ਸਾਡੇ ਜਿਹੜੇ ਬੰਸਲ ਆਈ ਹੋਸਪਿਟਲ ਵੱਲੋਂ ਉਹਨਾਂ ਵੱਲੋਂ ਇਹ ਕੈਂਪ, ਮੈਂ ਆਪਥੈਲਮਿਕ ਅਸਿਸਟੈਂਟ ਹਾਂ ਉਹਨਾਂ ਦਾ, ਸਚਿਨ ਕਪੂਰ ਨਾਮ ਹੈ।